ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬਹੁਤ ਹੀ ਖਾਸ ਮੁਲਾਕਾਤ ਭੈਣ ਜੀ ਮਜਿੰਦਰਪਾਲ ਕੌਰ ਜੀ ਨਾਲ ਕਰਨ ਜਾ ਰਹੇ ਹਾਂ। ਸੋ ਭੈਣ ਜੀ ਮਜਿੰਦਰਪਾਲ ਕੌਰ ਜਿਹੜੀ ਕਿ ਇੰਟਰਨੈਸ਼ਨਲ ਲੀਗਲ ਡਾਇਰੈਕਟਰ ਨੇ ਯੂਨਾਈਟਿਡ ਸਿੱਖਸ ਦੇ, ਸਾਡੇ ਕੋਲ ਆਸਟ੍ਰੇਲੀਆ ਪਹੁੰਚੇ ਨੇ। ਸੋ ਭੈਣ ਜੀ ਬਹੁਤ ਬਹੁਤ ਜੀ ਆਇਆਂ ਨੂੰ ਧੰਨਵਾਦ। ਸੋ ਅਸੀਂ ਤੁਹਾਡੇ ਨਾਲ ਗੱਲ ਕਰਾਂਗੇ ਤੁਹਾਡੀ ਇਸ ਖਾਸ ਫੇਰੀ ਬਾਰੇ, ਇਸ ਦੇ ਮਕਸਦ ਬਾਰੇ ਕਿ ਤੁਹਾਡੀ ਇਸ ਫੇਰੀ ਦਾ ਕੀ ਮਕਸਦ ਸੀ। ਸੋ ਸਾਨੂੰ ਥੋੜ੍ਹਾ ਜਿਹਾ ਦੱਸੋ ਕਿ ਬੈਕਗਰਾਉਂਡ ਕਿ ਤੁਹਾਡਾ ਆਸਟ੍ਰੇਲੀਆ ਦਾ ਇਹ ਟੂਰ ਬਾਰੇ। ਜਨਵਰੀ ਦਾ ਮਹੀਨਾ ਸੀ ਜਦੋਂ ਮੈਂ ਉਸ ਵੇਲੇ ਅੰਮ੍ਰਿਤਸਰ ਸਾਂ ਜੀ, ਤੇ ਉੱਥੋਂ ਹੀ ਆਈ ਹਾਂ ਇੱਥੇ ਹੁਣ। ਤੇ ਜਦੋਂ ਖਬਰ ਆਈ ਸੀ, ਜਦੋਂ SBS ਨੇ ਪਬਲਿਸਾਈਜ਼ ਕੀਤਾ ਕਿ ਇੱਕ ਬੱਚਾ ਹੈ ਤੇ ਉਸ ਨੂੰ ਪਾਬੰਦੀ ਲੱਗ ਰਹੀ ਹੈ ਪਟਕੇ ਦੀ, ਤੇ ਉਹਨਾਂ ਨੇ ਕੇਸ ਚੁੱਕੀ ਹੈ, ਤੇ ਸਾਡੇ ਸੁਣਨ ਚ ਆਇਆ ਸੀ ਵੀ ਉਹ ਕੇਸ ਮੈਲਬਰਨ ਵਿੱਚ ਹੈ। ਸੋ ਸਾਡਾ ਚੈਪਟਰ ਉਦੋਂ ਅਜੇ ਸ਼ੁਰੂ ਹੀ ਹੋਇਆ ਸੀ ਮੈਲਬਰਨ ਵਿੱਚ। ਅਸੀਂ ਭਾਵੇਂ ਆਸਟ੍ਰੇਲੀਆ ਵਿੱਚ 8-9 ਸਾਲਾਂ ਦੇ ਹਾਂ, ਪਰਥ ਵਿੱਚ ਯੂਨਾਈਟਿਡ ਸਿੱਖਸ, ਪਰ ਮੈਲਬਰਨ ਅਜੇ ਨਵਾਂ ਹੀ ਸ਼ੁਰੂ ਹੋਇਆ ਸੀ। ਸੋ ਮੈਂ ਗੁਰਵਿੰਦਰ ਵੀਰ ਜੀ ਜੋ ਸਾਡੇ ਡਾਇਰੈਕਟਰ ਨੇ ਉਹਨਾਂ ਨਾਲ ਸੰਪਰਕ ਕੀਤਾ। ਮੈਂ ਕਿਹਾ ਪਤਾ ਕਰੋ ਇਹ ਕੌਣ ਹੈ, ਕਿਉਂਕਿ ਸਾਨੂੰ ਇੱਕ ਤਰ੍ਹਾਂ ਦੀ ਜਿਹੜੇ ਰਾਈਟ ਟੂ ਟਰਬਨ ਦੀ ਜਿਹੜੇ ਇਸ਼ੂਜ਼ ਹੁੰਦੇ ਆ ਉਹ ਸਾਡੇ ਲਈ ਇੱਕ ਹੁਣ ਬਣ ਗਏ ਕਾਮਨ ਕੇਸਿਸ ਹੈ ਨਾ, ਕਿਉਂਕਿ ਅਸੀਂ 2004 ਤੋਂ ਜਦੋਂ ਫਰਾਂਸ ਦਾ ਮੁੱਦਾ ਚੁੱਕਿਆ ਸੀ ਉਸ ਤੋਂ ਬਾਅਦ ਇਹ ਸਾਡੀ ਐਕਸਪੀਰੀਅੰਸ ਹੋ ਗਈ ਹੈ। ਸੋ ਉਹਨਾਂ ਨੇ ਸੰਪਰਕ ਕੀਤਾ ਪ੍ਰਤਿੰਦਰ ਸਿੰਘ ਜੋ SBS ਦੇ ਨੇ, ਤੇ ਉਹਨਾਂ ਤੋਂ ਪਤਾ ਲੱਗਾ, ਨੰਬਰ ਲੈ ਕੇ ਫਿਰ ਅਸੀਂ ਸਾਗਰਦੀਪ ਵੀਰ ਜੀ ਨਾਲ ਗੱਲ ਕੀਤੀ ਜੋ ਪਿਤਾ ਨੇ 5 ਸਾਲ ਸਿਦਕ ਸਿੰਘ ਦੇ। ਸੋ ਮੈਂ ਕਿਹਾ ਸਾਗਰਦੀਪ ਸਿੰਘ ਤੁਹਾਡਾ ਵਕੀਲ ਕੌਣ ਹੈ? ਉਹ ਕਹਿੰਦੇ ਕੋਈ ਵਕੀਲ ਨਹੀਂ ਹੈ। ਮੈਂ ਕਿਹਾ ਇੰਨਾ ਵੱਡਾ ਮੁੱਦਾ ਤੁਸੀਂ ਇਕੱਲੇ ਨਾ ਚੁੱਕੋ, ਬਿਕੋਜ਼ ਜੋ ਵੀ ਹੈ ਇਹ ਮੁੱਦਾ ਸਿਰਫ ਤੁਹਾਡੇ ਬੱਚੇ ਦਾ ਨਹੀਂ ਹੈ, ਪੂਰੇ ਪੰਥ ਦਾ ਹੈ, ਤੇ ਇਸ ਨੇ ਇੱਥੇ ਨਹੀਂ ਮੁੱਕ ਜਾਣਾ, ਤੇ ਇਹ ਬਹੁਤ ਲੰਬਾ ਰਸਤਾ ਹੈ, ਤੇ ਤੁਸੀਂ ਤੁਹਾਨੂੰ ਇਕੱਲੇ ਚੁੱਕਣ ਦੀ ਲੋੜ ਨਹੀਂ ਹੈ, ਪੂਰਾ ਪੰਥ ਤੁਹਾਡੇ ਪਿੱਛੇ ਹੋਏਗਾ, ਤੇ ਤੁਸੀਂ ਜੇ ਕਹੋ ਅਸੀਂ ਤੁਹਾਡੇ ਲਈ ਇੱਕ ਵਕੀਲ ਲੱਭਦੇ ਹਾਂ। ਜਦੋਂ ਮੈਂ ਇਸ ਤਰ੍ਹਾਂ ਬੋਲਦੀ ਹੁੰਦੀ ਹਾਂ ਉਸ ਵੇਲੇ ਮੇਰੇ ਕੋਲ ਵਕੀਲ ਨਹੀਂ ਹੁੰਦਾ ਹੱਥ ਵਿੱਚ, ਕਿਉਂਕਿ ਹਰ ਇੱਕ ਦੇਸ਼ ਵਿੱਚ ਵੱਖਰੇ ਕਾਨੂੰਨ, ਵੱਖਰੇ calling to the bar and all that। ਸੋ ਪਰ ਇਹ ਹੁੰਦਾ ਵੀ ਜੋ ਕੰਮ ਕਰਨਾ ਹੈ ਉਹਨੂੰ ਹਾਂ ਕਰ ਦੇਣੀ ਹੈ, ਫਿਰ ਉਸ ਦੇ ਪਿੱਛੇ ਜੋ ਕਾਰਵਾਈ ਹੈ ਵੱਖਰੀ ਗੱਲ ਹੈ। ਉਹ ਕਹਿੰਦੇ ਹਾਂਜੀ ਕਰੋ। ਮੈਂ ਕਿਹਾ ਥੋੜ੍ਹਾ ਜਿਹਾ ਟਾਈਮ ਲੱਗੇਗਾ ਕਿਉਂਕਿ ਹੁਣ ਮੈਨੂੰ ਲੱਭਣਾ ਪੈਣਾ ਕੋਈ ਵਕੀਲ। ਤੇ ਆਮ ਤੌਰ 'ਤੇ ਜਦੋਂ ਅਸੀਂ ਕੋਈ ਵਕੀਲ ਕਰਦੇ ਹਾਂ ਸਾਡੀ ਇਹ ਹੁੰਦੀ ਹੈ ਵੀ ਚੰਗੀ ਤੋਂ ਚੰਗਾ ਵਕੀਲ ਹੋਵੇ, ਕਿਉਂਕਿ ਉਸ ਤੋਂ ਬਾਅਦ ਗਲਤੀ ਹੋਣ ਤੋਂ ਬਾਅਦ ਪਛਤਾਵਾ ਹੁੰਦਾ ਹੈ ਨਾ। ਸੋ ਯੂਨਾਈਟਿਡ ਸਿੱਖਸ ਨੇ ਪਿਛਲੇ ਸਾਲਾਂ ਤੋਂ ਹੀ, ਕਿਉਂਕਿ ਜਦੋਂ ਪਹਿਲਾਂ ਅਸੀਂ ਫਰਾਂਸ ਦਾ ਮੁੱਦਾ ਚੁੱਕਿਆ ਸੀ ਸਾਨੂੰ 1,50,000 ਪਾਉਂਡ ਲੱਗੇ ਸਨ, 150,000 ਐਂਡ ਉਹ ਬਿਗ ਅਮਾਊਂਟ ਨਹੀਂ ਸੀ। ਬਿਗ ਅਮਾਊਂਟ ਹੋ ਸਕਦਾ ਸੀ, ਪਰ ਕਿਉਂਕਿ ਬਹੁਤ ਸਾਡੀ ਟੀਮ ਵਿੱਚ ਨਿਸ਼ਕਾਮ ਕਰ ਰਹੇ ਸਨ। ਜੱਜ ਮੁੱਤਾ ਸਿੰਘ ਸੀ, ਰਵਿੰਦਰ ਸਿੰਘ QC ਜੋ ਹੁਣ ਕੋਰਟ ਆਫ ਅਪੀਲ ਦਾ ਜੱਜ ਬਣ ਗਏ ਨੇ, ਇੱਕ ਸ਼ੋਨਾ ਜੋਲੀ ਸੀ, ਮੈਂ ਸਾਂ, ਹੋਰ ਕਈ ਵਕੀਲ ਸੀ ਇੰਡੀਆ ਦੇ, ਅਮਰੀਕਾ ਦੇ, ਜਿਨ੍ਹਾਂ ਨੇ ਸਾਥ ਦਿੱਤਾ ਸੀ। ਸੋ ਸਾਡਾ ਬਿੱਲ 150,000 ਅਸੀਂ ਥੋੜ੍ਹਾ ਰੱਖਿਆ ਸੀ, ਪਰ ਅੱਜ ਦੇ ਦਿਨ 150,000 ਇਕੱਠਾ ਕਰਨਾ ਮੁਸ਼ਕਿਲ ਮੈਨੂੰ ਲੱਗਣਾ ਸੀ। ਸੋ ਅਸੀਂ ਵਾਹਵਾ ਸਾਲਾਂ ਤੋਂ ਇੱਕ ਅਲਾਇੰਸ ਹੈ ਲਾਇਰਸ ਦੀ, ਜਿਨ੍ਹਾਂ ਨਾਲ ਮੈਂ ਸੰਪਰਕ ਕਰਕੇ ਫਿਰ ਵਕੀਲ ਇੰਗੇਜ ਕਰਦੀ ਹਾਂ, ਤੇ ਉਹ ਨਿਸ਼ਕਾਮ ਕਰਦੇ ਨੇ। ਉਹ ਇੱਕ ਵਾਰੀ ਤੁਹਾਡੀ ਕੇਸ ਕਰਦੇ ਹੁੰਦੇ ਉਸ ਕੰਟਰੀ ਵਿੱਚ, ਬਾਰ-ਬਾਰ ਨਹੀਂ, ਪਰ ਇੱਕ ਮਿਲ ਜਾਂਦਾ। ਜਿੱਦਾਂ ਅਸੀਂ ਚਾਈਨਾ ਵਿੱਚ ਸਿੱਖਾਂ ਨੇ ਸਾਨੂੰ ਕਿਹਾ ਸੀ ਤੁਸੀਂ ਆਓ, ਕਿਉਂਕਿ ਉੱਥੇ ਅਸੀਂ ਗੁਰਦੁਆਰਾ ਬਣਾਉਣਾ ਹੈ, ਤੇ ਉਹ ਤਾਂ ਅੱਗੇ ਹੀ ਜੋ ਨਾਸਤਿਕ ਦੇਸ਼ ਹੈ ਅਸੀਂ ਕਿਸ ਤਰ੍ਹਾਂ, ਤੇ ਸਿੱਖੀਜ਼ਮ ਇਜ਼ ਨਾਟ ਵਨ ਆਫ ਦ ਰੈਕਗਨਾਈਜ਼ਡ ਰਿਲੀਜਨ। ਸੋ ਇਸ ਤਰ੍ਹਾਂ ਵਕੀਲ ਕਰਨੇ ਸਾਡੇ ਕਹਿ ਲਓ ਮਰਿਆਦਾ ਵਿੱਚ ਹੈ। ਸੋ 2004 ਤੋਂ ਲੈ ਕੇ 2017 ਅਸੀਂ ਆਸਟ੍ਰੇਲੀਆ ਵਿੱਚ ਇਹ ਕੇਸ ਕਾਫੀ ਦਿਨਾਂ ਤੋਂ ਤੁਸੀਂ ਇੱਥੇ ਆਏ ਹੋਏ ਹੋ, ਤੇ ਅਸੀਂ ਗੱਲ ਕਰੀਏ ਕਿ ਜਿਹੜੇ ਕੇਸ ਦੀ ਫਾਈਨਲ ਹੀਅਰਿੰਗ ਹੋਈ ਹੈ, ਸੋ ਉਹਦੇ ਵਿੱਚ ਜਿਹੜਾ ਕੋਰਟ ਨੇ ਜੋ ਅਸੀਂ ਨਿਊਜ਼ ਪੜ੍ਹੀ ਹੈ ਕਿ ਉਹ ਕੇਸ ਜਿਹੜਾ ਰਿਜ਼ਰਵ ਉਹਨਾਂ ਨੇ ਇਹਦਾ ਡਿਸੀਜ਼ਨ ਰੱਖਿਆ ਹੋਇਆ ਹੈ। ਸੋ ਤੁਸੀਂ ਇਸ ਬਾਰੇ ਕੀ ਕਹੋਗੇ, ਤੁਹਾਨੂੰ ਕੀ ਲੱਗ ਰਿਹਾ ਕਿ ਇਸ ਤੋਂ ਅੱਗੇ ਵਾਟਸ ਨੈਕਸਟ? ਸਾਨੂੰ ਤਸੱਲੀ ਹੈ ਕਿ ਅਸੀਂ ਜਿਹੜਾ ਕੇਸ ਪੇਸ਼ ਕੀਤਾ ਸੀ, ਕਿਉਂਕਿ ਆਪਾਂ ਐਪਲੀਕੈਂਟ ਹਾਂ ਸਾਗਰਦੀਪ ਸਿੰਘ ਸਿਦਕ ਸਿੰਘ ਲਈ, ਅਸੀਂ ਚੰਗੇ ਤੋਂ ਚੰਗੇ ਲੈਵਲ 'ਤੇ ਕੀਤਾ ਹੈ। ਸਾਡਾ ਵਕੀਲ ਵੀ ਜਿਹੜੇ ਫਰਮ ਹੈ ਨਾ ਹਰਬਰਟ ਸਮਿਥ ਫਰੀ ਹਿਲਸ, ਉਹ ਇਸ ਦੇਸ਼ ਦੇ ਨੰਬਰ 1 ਫਰਮ ਹੈ, ਤੇ ਜਿਹੜੀ ਤੁਹਾਨੂੰ ਪਤਾ ਹੀ ਹੈ ਵੀ ਹਿਊਮਨ ਰਾਈਟਸ ਕਮਿਸ਼ਨ ਜਿਹੜਾ ਇਕੁਅਲ ਓਪਰਚੁਨਿਟੀ ਹਿਊਮਨ ਰਾਈਟਸ ਕਮਿਸ਼ਨ ਦਾ ਵਿਕਟੋਰੀਅਨ ਦਾ ਕਮਿਸ਼ਨ ਹੈ, ਉਹਨਾਂ ਨੇ ਵੀ ਪਾਰਟਿਸਿਪੇਟ ਕੀਤਾ ਹੈ ਐਜ਼ ਅ ਥਰਡ ਪਾਰਟੀ। ਉਹਨਾਂ ਦੀ ਵੀ ਜਿਹੜੀ ਵਕੀਲ ਨੇ ਐਲਿਜ਼ਬeth ਬੈਨਟ, ਸ਼ੀ ਇਜ਼ ਫੈਂਟੈਸਟਿਕ ਵਕੀਲ। ਸੋ ਅਸੀਂ ਮਤਲਬ ਕਿ ਚੰਗੇ ਸ਼ਸਤਰ ਵਰਤ ਕੇ ਚੰਗਾ ਕੰਮ ਕਰ ਲਿਆ ਹੈ।
ਨਾਓ ਵੀ ਹੈਵ ਟੂ ਵੇਟ ਐਂਡ ਸੀ ਵੀ ਜਿਹੜੀ ਟ੍ਰਾਈਬਿਊਨਲ ਦੀ ਮੈਂਬਰ ਹੈ ਮਿਸ ਗ੍ਰੇਂਜਰ, ਵੀ ਉਹਦੀ ਸੋਚ ਵਿੱਚ ਉਹਨੇ ਜੋ ਵੀ ਦਲੀਲਾਂ ਵੇਖੀਆਂ, ਜੋ ਵੀ ਸਬੂਤ ਸੁਣੇ, ਉਹਨਾਂ ਨੇ ਕੀ ਰਿਜ਼ਲਟ ਦੇਣਾ। ਪਰ ਇੰਨਾ ਤਾਂ ਪਤਾ ਹੈ ਨਾ ਵੀ ਉਹ ਜਿਹੜਾ ਸਕੂਲ ਹੈ ਉਹਨਾਂ ਨੇ ਸਪਸ਼ਟ ਕਹਿਤਾ ਸੀ ਕੋਰਟ ਵਿੱਚ ਵੀ, ਟ੍ਰਾਈਬਿਊਨਲ ਵਿੱਚ ਵੀ ਅਸੀਂ ਸਾਡਾ ਕਾਨੂੰਨ ਨਹੀਂ ਬਦਲਾਉਣਾ, ਕਿਉਂਕਿ ਟ੍ਰਾਈਬਿਊਨਲ ਨੇ ਪੁੱਛਿਆ ਸੀ ਸ਼ੁਰੂ ਤੋਂ ਕਰਨ ਤੋਂ ਪਹਿਲਾਂ ਕਿ ਤੁਸੀਂ ਸੁਲਹ ਸਫਾਈ ਨਹੀਂ ਕਰ ਸਕਦੇ, ਤੇ ਫਿਰ ਉਹਨਾਂ ਦੇ ਵਕੀਲ ਨੇ ਬੋਲਿਆ ਸੀ ਸਕੂਲ ਦੇ ਨੇ ਫਿਰ ਨਹੀਂ, ਸਕੂਲ ਨੇ ਨਹੀਂ ਸੀ ਬਦਲਾਉਣਾ ਕੁਝ। ਸੋ ਦੈਰਫੋਰ ਜੇ ਅਸੀਂ ਜਿੱਤੇ, ਉਹ ਮੈਨੂੰ ਸੋਚ ਹੈ ਵੀ ਉਹ ਅਪੀਲ ਕਰਨਗੇ। ਜੇ ਉਹ ਜਿੱਤੇ, ਮੈਂ ਕਹਾਂਗੀ ਸਾਨੂੰ ਵੀ ਅਪੀਲ ਕਰਨਾ ਚਾਹੀਦਾ, ਕਿਉਂਕਿ ਇਹ ਇੱਕ ਟੈਸਟ ਕੇਸ ਆ। ਟ੍ਰਾਈਬਿਊਨਲ ਨੇ ਆਪ ਕਿਹਾ ਸੀ ਜੀ ਇੱਕ ਤਰ੍ਹਾਂ ਦਾ ਟੈਸਟ ਕੇਸ ਆ। ਇਸ ਏਰੀਆ ਆਫ ਲਾਅ ਵਿੱਚ ਬਹੁਤ ਘੱਟ ਪ੍ਰੈਸੀਡੈਂਟ ਨੇ, ਮਤਲਬ ਕਿ ਪਹਿਲਾਂ ਦੇ ਐਕਸਪੀਰੀਅੰਸ ਨੇ। ਸੋ ਇਸ ਕਰਕੇ ਸਾਨੂੰ ਇਹ ਚੰਗਾ ਕੇਸ ਹੈ ਇਨ ਮੈਨੀ ਸੈਂਸ ਆਫ ਦ ਵਰਡ, ਕਿਉਂਕਿ ਉਹ ਸਕੂਲ ਵਿੱਚ ਮੋਰ ਦੈਨ 50% ਜਿਹੜੇ ਬੱਚੇ ਸਨ ਉਹ ਨਾਨ ਕ੍ਰਿਸਚੀਅਨ ਸਨ, ਪਰ ਅਜੇ ਵੀ ਉਹ ਇੱਕ ਨਾਨ ਕ੍ਰਿਸਚੀਅਨ ਬੱਚੇ ਨੂੰ ਬਾਹਰ ਕੱਢਣਾ ਚਾਹੁੰਦੇ ਆ, ਕਹਿ ਕੇ ਵੀ ਅਸੀਂ ਸਾਰਿਆਂ ਧਰਮਾਂ ਨੂੰ ਕਬੂਲ ਕਰਦੇ ਹਾਂ ਪਰ ਪਟਕੇ ਨੂੰ ਨਹੀਂ ਕਬੂਲ ਕਰਦੇ। ਸੋ ਦੈਰਫੋਰ ਆਪਾਂ ਵੀ ਅਪੀਲ ਕਰਾਂਗੇ। ਪਰ ਉਹ ਅਪੀਲ ਕਰਨ ਲਈ ਮੈਂ ਪ੍ਰਬੰਧਕ ਕਮੇਟੀਆਂ ਨੂੰ ਮਿਲੀ ਸਾਂ, ਤੁਸੀਂ ਵੀ ਉਸ ਮੀਟਿੰਗ 'ਤੇ ਸੀ ਜਦੋਂ ਗੁਰਦੁਆਰਾ ਕਾਉਂਸਲ ਨੂੰ ਆਪਾਂ ਮਿਲੇ ਨਾ, ਵਿਕਟੋਰੀਅਨ ਗੁਰਦੁਆਰਾ ਕਾਉਂਸਲ, ਤੇ ਉੱਥੇ ਮੈਂ ਉਹਨਾਂ ਨੂੰ ਕਿਹਾ ਸੀ ਵੀ ਇਹ ਕੇਸ ਇੱਥੇ ਨਹੀਂ ਮੁੱਕਣੀ ਤੇ ਸੁਪਰੀਮ ਕੋਰਟ ਵਿੱਚ ਜਾ ਸਕਦੀ ਹੈ ਜੇ ਕਿਸੇ ਨੇ ਅਪੀਲ ਕਰਨੀ ਹੋਏਗੀ ਔਨ ਅ ਕੁਐਸਚਨ ਆਫ ਲਾਅ। ਔਨ ਅ ਕੁਐਸਚਨ ਆਫ ਫੈਕਟ ਕੋਈ ਨਹੀਂ ਅਪੀਲ ਕਰ ਸਕੇਗਾ। ਜੇ ਉਸ ਟ੍ਰਾਈਬਿਊਨਲ ਨੇ ਕਿਸੇ ਚੀਜ਼ ਦੀ ਫਾਈਂਡਿੰਗ ਕੀਤੀ ਹੈ ਔਨ ਅ ਕੁਐਸਚਨ ਆਫ ਫੈਕਟ, ਉਹਦੀ ਅਪੀਲ ਕੋਈ ਨਹੀਂ ਕਰ ਸਕੇਗਾ। ਸੋ ਜੇ ਔਨ ਅ ਕੁਐਸਚਨ ਆਫ ਲਾਅ ਕਿਸੇ ਨੇ ਵੀ ਅਪੀਲ ਕੀਤਾ, ਸੁਪਰੀਮ ਕੋਰਟ ਵਿਕਟੋਰੀਆ ਕੋਲ ਜਾਏਗਾ। ਉਸ ਤੋਂ ਬਾਅਦ ਜੇ ਆਪਾਂ ਹਾਰ ਗਏ, ਹੁਣ ਸਾਰਾ ਕੁਝ ਸੋਚਣਾ ਪੈਂਦਾ ਨਾ, ਤੇ ਫਿਰ ਇੱਕ ਪੂਰੀ ਲੈਜਿਸਲੇਟਿਵ ਕੈਂਪੇਨ ਸ਼ੁਰੂ ਕਰਨੀ ਪੈਣੀ ਹੈ ਵੀ ਇਹਦੇ ਵਿੱਚ ਆਪਾਂ ਉਦੋਂ ਹਾਰਾਂਗੇ ਜੇ ਕਾਨੂੰਨ ਵਿੱਚ ਕੋਈ ਕਮੀ ਨਹੀਂ ਕਵਾਂਗੇ, ਕੋਈ ਕਲੈਰਿਟੀ ਨਹੀਂ ਹੈ। ਸੋ ਦੈਰਫੋਰ ਮੈਂ ਪ੍ਰਬੰਧਕਾਂ ਨੂੰ ਕਿਹਾ ਸੀ ਵੀ ਤੁਸੀਂ ਹੁਣ ਆਪਣੇ ਕਮਰ ਤਕੜੇ ਕਰੋ, ਕਿਉਂਕਿ ਇਹ ਤਾਂ ਸ਼ੁਰੂਆਤ ਹੈ। ਬਹੁਤ ਵਧੀਆ ਐਫਰਟ ਹੈ ਭੈਣ ਜੀ। ਸਿਦਕ ਸਿੰਘ ਹੋਣ ਤੱਕ ਤੁਸੀਂ ਯੂਨਾਈਟਿਡ ਸਿੱਖਸ ਵੱਲੋਂ ਤੁਸੀਂ ਇਹ ਮੁੱਦਾ ਚੁੱਕਿਆ। I think you were the first organization ਕਿ ਜਿਨ੍ਹਾਂ ਨੇ ਸਾਗਰਦੀਪ ਸਿੰਘ ਨੂੰ ਕੰਟੈਕਟ ਕੀਤਾ। ਇੱਕ ਬਾਹਰਲੀ ਆਰਗੇਨਾਈਜੇਸ਼ਨ ਨੇ ਇੰਸਟੈਂਟ ਕਿ ਅਸੀਂ ਕਹੀਏ ਕਿ ਕੋਈ ਲੋਕਲ ਆਰਗੇਨਾਈਜੇਸ਼ਨ ਉਹਨਾਂ ਨੂੰ ਕੰਟੈਕਟ ਕਰਦੀ ਤੇ ਅਸੀਂ ਇੱਥੋਂ ਕੇ ਮੁੱਦਾ ਚੁੱਕਦੇ। ਸੋ ਦੈਟਸ ਅ ਗ੍ਰੇਟ ਐਫਰਟ ਕਿ ਤੁਸੀਂ ਉੱਥੋਂ ਚੁੱਕ ਕੇ ਇਸ ਕੰਟਰੀ 'ਚ ਆਏ ਐਂਡ ਦੈਨ ਤੁਸੀਂ ਇਸ ਕੇਸ ਨੂੰ ਇੱਥੋਂ ਤੱਕ ਲੈ ਕੇ ਗਏ ਹੋ। ਤੇ ਅੱਜ ਅਸੀਂ ਇਸ ਪੁਆਇੰਟ 'ਤੇ ਖੜੇ ਹਾਂ ਕਿ ਸਾਨੂੰ ਵਰਲਡ ਵਾਈਡ ਜਿਹੜਾ ਹੈ ਜਿੰਨੇ ਵੀ ਨਿਊਜ਼ ਹੈ, ਮੀਡੀਆ ਹੈ, ਸਾਨੂੰ ਉਹ ਕਵਰੇਜ ਦੇ ਰਿਹਾ ਹੈ ਐਂਡ ਦੇयर ਇਜ਼ ਅ ਡਿਸਕਸ਼ਨ ਐਟਲੀਸਟ ਗੋਇੰਗ ਔਨ। ਜਿਨ੍ਹਾਂ ਨੂੰ ਨਹੀਂ ਵੀ ਪਤਾ ਸੀ ਕਿ ਸਿੱਖਾਂ ਲਈ ਕੋਈ ਪਟਕੇ ਦੀ ਕੀ ਇੰਪੋਰਟੈਂਸ ਹੈ, ਉਹਨਾਂ ਨੂੰ ਵੀ ਪਤਾ ਲੱਗ ਰਿਹਾ ਹੈ। ਤੇ ਸਕੂਲ ਨੂੰ ਵੀ ਆਈ ਥਿੰਕ ਇੱਕ ਸੋਚਣ ਦਾ ਮੌਕਾ ਮਿਲ ਰਿਹਾ ਕਿ ਵੀ ਹੈਵ ਟੂ ਥਿੰਕ ਅਬਾਊਟ ਕਿ ਇਹ ਰਿਲੀਜਨ ਦੇ ਵਿੱਚ ਕੀ ਇਹਨਾਂ ਦੇ ਰੂਲਸ ਨੇ, ਕੀ ਫੇਥ ਲਾਜ਼ ਨੇ, ਤੇ ਅਸੀਂ ਕੀ ਕਰਦੇ। ਸੋ ਆਈ ਥਿੰਕ ਦੈਟ ਇਟਸੈਲਫ ਇਜ਼ ਅ ਗ੍ਰੇਟ ਅਚੀਵਮੈਂਟ। ਸੋ ਜੇ ਅਸੀਂ ਦੂਸਰੀ ਸਾਈਡ ਦੇਖੀਏ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਜੇ ਅਸੀਂ ਇਹ ਕੇਸ ਨੂੰ ਲੂਜ਼ ਕਰ ਜਾਂਦੇ ਹਾਂ ਤਾਂ ਤੁਹਾਨੂੰ ਅੱਗੇ ਸਟੈਪ ਲੈ ਕੇ ਜਾਣੇ ਪੈਣਗੇ। ਤੁਸੀਂ ਕਿੰਨੇ ਕੁ ਹੋਪਫੁਲ ਹੋ ਕੇ ਤੁਹਾਨੂੰ ਤੁਸੀਂ ਜਿਵੇਂ ਡਿਫਰੈਂਟ ਆਰਗੇਨਾਈਜੇਸ਼ਨਸ ਨੂੰ ਮਿਲੇ ਹੋ ਆਸਟ੍ਰੇਲੀਆ ਦੇ ਵਿੱਚ, ਤੁਹਾਨੂੰ ਕੀ ਲੱਗਦਾ ਹੈ ਕਿ ਸਪੋਰਟ ਕਿੱਥੋਂ ਤੱਕ ਤੁਹਾਨੂੰ ਲੈ ਕੇ ਜਾਏਗਾ? ਅਸੀਂ ਸਦਾ ਆਸ ਰੱਖਦੇ ਹਾਂ, ਆਸ ਸਿਰਫ ਨਹੀਂ ਰੱਖਦੇ, ਪੂਰਾ ਹੱਕ ਮੰਨਦੇ ਹਾਂ ਕਿ ਗੁਰੂ ਸਾਹਿਬ ਸਾਥ ਦਿੰਦੇ ਨੇ, ਸੰਗਤਾਂ ਸਾਥ ਦਿੰਦੀਆਂ ਨੇ। ਹਾਂ, ਪਰਿਵਾਰ ਵਿੱਚ ਕਈ ਵਾਰ ਕੋਈ ਗੱਲਬਾਤ ਹੋ ਜਾਂਦੀ ਹੈ, ਕੋਈ ਵੱਧ ਘੱਟ ਬੋਲ ਜਾਂਦਾ ਹੈ, ਪਰ ਕਦੀ ਉਸ ਨੂੰ ਅਸੀਂ ਆਪਣਾ ਮੁਸ਼ਕਿਲ ਨਹੀਂ ਸਮਝੀ, ਕਿਉਂਕਿ ਅਸੀਂ ਬਹੁਤ ਸਾਰੇ ਦੇਸ਼ਾਂ 'ਚ ਕੰਮ ਕਰਦੇ ਹਾਂ। ਸੋ ਵੱਖੋ ਵੱਖਰੇ ਪ੍ਰਬੰਧਕ ਹੁੰਦੇ ਨੇ, ਸਾਨੂੰ ਬਹੁਤ ਸਾਥ ਦਿੱਤਾ ਗੁਰਦੁਆਰਾ ਕਾਉਂਸਲ ਨੇ। ਮੈਂ ਜਸਬੀਰ ਸਿੰਘ ਵੀਰ ਜੀ ਦਾ ਵੀ ਬਹੁਤ ਧੰਨਵਾਦ ਕਰਦੀ ਹਾਂ। ਉਹ ਬਹੁਤ ਈਵਨ ਲੈਵਲ 'ਤੇ ਉਹਨਾਂ ਨੇ ਸਾਨੂੰ ਜੋ ਐਡਵਾਈਸ ਦਿੱਤੀ ਹੈ ਵੀ ਅਸੀਂ ਕਿਸ ਤਰ੍ਹਾਂ ਵਿਚਰਨਾ ਹੈ ਸੰਸਥਾਵਾਂ ਨਾਲ। ਹੁਣ ਸਾਡੀ ਅਸੀਂ ਮੀਟਿੰਗਾਂ ਰੱਖੀਆਂ ਨੇ NGOs ਨਾਲ, ਕਿਉਂਕਿ ਇੱਥੇ ਮੇਰੇ ਖਿਆਲ 13 ਕੁ ਸੰਸਥਾਵਾਂ ਨੇ ਨਾਨ ਗੁਰਦੁਆਰਾ ਆਰਗੇਨਾਈਜੇਸ਼ਨਸ NGOs, ਤੇ ਉਹਨਾਂ ਨਾਲ ਅਸੀਂ ਬਹਿ ਕੇ ਦੱਸਣਾ ਹੈ ਵੀ ਆਪਾਂ ਸਾਰੇ ਕਰਮਚਾਰੀ ਹਾਂ ਪੰਥ ਦੇ, ਸਾਡਾ ਧੁਰਾ ਹੈ ਗੁਰਦੁਆਰਾ। ਭਾਵੇਂ ਉੱਥੇ ਤੁਸੀਂ ਸਾਡੇ ਕੋਲ 6 ਗੁਰਦੁਆਰੇ ਹੋਣ, 6 ਇਮਾਰਤਾਂ ਨੇ, ਪਰ ਗੁਰਦੁਆਰਾ ਇੱਕ ਹੈ, ਦੁਆਰ ਇੱਕ ਹੈ। ਸੋ ਸਾਰਿਆਂ ਦੀ ਡਿਊਟੀਆਂ ਲੱਗਣੀਆਂ ਨੇ ਕਿ ਇਸਨੇ ਕੁਝ ਕਰਨਾ, ਕਿਸ ਨੇ ਕੁਝ ਕਰਨਾ। ਤੇ ਮੈਂ ਚਾਹੁੰਦੀ ਹਾਂ ਮੇਰੇ ਜਾਣ ਤੋਂ ਪਹਿਲਾਂ ਵੀ ਅਸੀਂ ਜਿਹੜੇ ਸਾਡੇ ਸੇਵਾਦਾਰ ਹੁਣ ਜੁੜ ਰਹੇ ਨੇ, ਅਸੀਂ ਇੱਕ ਕੌਨਕਲੇਵ ਤਿਆਰ, ਤੁਹਾਨੂੰ ਪਤਾ ਹੈ ਨਾ ਵੀ ਪ੍ਰਬੰਧ ਕਰ ਰਹੇ ਹਾਂ। ਕੌਨਕਲੇਵ ਇੱਕ ਤਰ੍ਹਾਂ ਦਾ ਮਸ਼ਵਰਾ ਕਹਿ ਲਓ, 5 ਅਗਸਤ ਨੂੰ ਜਿਹੜਾ ਹੋਣਾ ਹੈ, ਉੱਥੇ ਅਸੀਂ ਹੋਰ ਕੌਮਾਂ ਨੂੰ ਬੁਲਾਇਆ, ਮੇਨ ਸਟ੍ਰੀਮ ਕੌਮਾਂ ਨੂੰ ਬੁਲਾਇਆ। ਸਾਡਾ ਮੁੱਦਾ ਹੀ ਇਹ ਹੈ ਵੀ ਫਰੀडम ਐਂਡ ਪੀਸ, ਵੀ ਕੀ ਇਹ ਫਰੀडम ਜਿਸ ਦੀ ਗੱਲ ਬਾਰ-ਬਾਰ ਹੁੰਦੀ ਹੈ ਤੇ ਪੀਸ ਜਿਸ ਦੀ ਗੱਲ ਬਾਰ-ਬਾਰ ਹੁੰਦੀ ਹੈ, ਇਹਦਾ ਕੋਈ ਕੌਨਫਲਿਕਟ ਹੈ? ਜਿਸ ਪੀਸ ਕਰਕੇ ਫਰੀडਮਾਂ ਖਿੱਚੀਆਂ ਜਾ ਰਹੀਆਂ ਨੇ। ਸੋ ਉੱਥੇ ਐਕੈਡੈਮਿਕਸ ਆਉਣਗੇ, ਪੋਲੀਟੀਸ਼ੀਅਨਸ ਆਉਣਗੇ, ਗੱਲਾਂ ਬਾਤਾਂ ਕਰਨਗੇ, ਤੇ ਉਹ ਸਿੱਖ ਕੌਮ ਉਸ ਨੂੰ ਆਰਗੇਨਾਈਜ਼ ਕਰ ਰਹੀ ਹੈ।
ਗੁਰਦੁਆਰਾ ਕਾਉਂਸਲ, ਇੰਟਰਫੇਥ ਕਾਉਂਸਲ, ਸੁਪਰੀਮ ਸਿੱਖ ਕਾਉਂਸਲ ਆਫ ਆਸਟ੍ਰੇਲੀਆ ਤੇ ਯੂਨਾਈਟਿਡ ਸਿੱਖਸ। ਸੋ ਆਸ ਹੈ ਕਿ ਇਹ ਜੋ ਉਪਰਾਲਾ ਹੈ ਵੀ ਇੱਕ ਜਥੇਬੰਦੀ ਇੱਕ ਮੁੱਦਾ ਚੁੱਕਦੀ ਹੈ ਪਰ ਸਾਰੀਆਂ ਫਿਰ ਜੁੜ ਜਾਂਦੀਆਂ ਨੇ ਆਪਣੇ ਸੇਵਾਦਾਰ ਦੇ ਕੇ, ਹੈ ਨਾ। ਸੋ ਇਹ ਸਿਸਟਮ ਚੱਲੇਗਾ, ਸਾਨੂੰ ਆਸ ਹੈ ਵੀ ਇਹ ਜ਼ਰੂਰ ਚੱਲੇਗਾ, ਕਿਉਂਕਿ ਇਸ ਦੀ ਦੋ ਰਾਇਆਂ ਹੀ ਨਹੀਂ ਹੈ ਵੀ ਕਿਸ ਤਰ੍ਹਾਂ ਨਹੀਂ ਚੱਲੇਗਾ। ਸੋ ਬਿਲਕੁਲ ਠੀਕ ਹੈ ਜੀ। ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਕੌਂਕਲੇਵ ਜਿਹੜੀ ਹੈ 5 ਅਗਸਤ ਨੂੰ ਹੋ ਰਹੀ ਹੈ, तो ये मेलबर्न सिटी ਦੇ ਵਿੱਚ ਹੋ ਰਹੀ ਹੈ। तो ਸਾਰੇ ਹੀ ਜਿਹੜੀਆਂ ਆਰਗੇਨਾਈਜੇਸ਼ਨਸ ਹੈ ਉਹਨਾਂ ਦੀ ਸਪੋਰਟ ਦੀ ਲੋੜ ਹੈ। तो डिफरेंट ਧਰਮਾਂ ਦੇ ਲੋਕ ਆ ਰਹੇ ਨੇ। तो ਇਹ ਸਿੱਖ ਸੰਗਤ ਨੂੰ ਇੱਕ अपील भी है कि तुम बढ़ चढ़ के हिस्सा लो तो अपने राइट्स को अपने जानने की जी है जरूर इतने कोशिश करो, समझो। तो भैन जी अगे गल करिए राइट टू सर्व। सो तुसी जी कैंपेन सी आई थिंक जो मैं पढ़िया है कि 2004 ਦੇ ਵਿੱਚ फ्रांस ਦੇ ਵਿੱਚ स्टार्ट किया ਤੇ ਹੁਣ ਤੁਸੀਂ ਆਸਟ੍ਰੇਲੀਆ ਦੇ ਵਿੱਚ ਨੂੰ ਕਿਵੇਂ ਲਾਂਚ ਕਰਨਾ ਚਾਹੋਗੇ? ओके, मेरी ये राय है क्योंकि हर एक कैंपेन च कुछ सीखीदा है ना। जी फ्रांस की सी पहली बारी की सी, असी अपने आप को वकील समझिया तो वकालत के तौर पर चलाई, पर एक्चुअली ये जो मुद्दे जो खड़े होंगे ने ये गुरु साहिब का एक तरीका है अपनी संगत नूं एक दूजे नाल विचरण करन लई, है ना। क्योंकि असी एक ऐसी कौम है, मैं कहनी हुंदी हां वी आर ए नेशन विदाउट बॉर्डर्स, साडा कोई हद नहीं है। कोई जापान बैठा है, जापान भी बैठे हैं, है ना, कोई फिजी बैठा है, कोई फिनलैंड बैठा है, पर इस कौम ने एक दूजे नाल गल किदों करनी है? क्योंकि साडे कोल एक थां नहीं है ना जिथे कहांगे भी ये सिख कौम की जगह है ना। सो ये रब का तरीका है एक दूजे नूं मिलाउण दा। सो मुद्दा खड़ा हुंदा, मैं आउणी हाँ तुहानूं मिलदी हाँ, मैनूं जो संगत के रूप में मिलाप हुंदा है उसदी कई बार रोना आंदा है कि ये गुरु के दर्शन हो रहे हुंदे ने। सो दैरफोर सिख गुरुद्वारा काउंसल जो तुहाडे विक्टोरिया च बनिया है बहुत सोहना मॉडल है। मैनूं पता है भी बहुत मुश्किलों नाल बनिया होएगा पर बनिया है। सो सानू जथेबंदियां नूं जिहड़े भी यूनाइटेड सिक्स इत्थे रजिस्टर्ड ने मेलबर्न विच, मैं उन्हां नूं भी कहांगी ते होर सारे जथेबंदियां नूं पता होना चाहिए भी असीं सारे कर्मचारी हां गुरु दे। असीं भावें संस्थावां बनाउने हाँ पर असीं कर्मचारी हां गुरु दे। सो सानू उस लैवल ते काम करना चाहिए। कर्मचारी की दिंदे ने अपना टाइम दिंदे, अपनी स्किल्स दिंदे ने, है ना। सो असीं वो प्यार नाल दईए, पर गुरु घर सानू एक जिस तरह अंब्रेला बॉडी के समझ विच हुण गुरुद्वारा काउंसल भी है, ਉਹਦੇ ਹੇਠਾਂ ਕਹਿ ਲਓ ਉਹਨਾਂ ਨਾਲ ਕਹਿ ਲਓ ਕੋਈ ਫਰਕ ਨਹੀਂ ਪੈਂਦਾ, ਕੰਮ ਕਰਨਾ ਹੁੰਦਾ ਹੈ ਨਾ। ਮੈਂ ਕਿਸੇ ਨਾਲ ਤੁਰ ਰਹੀ ਹਾਂ ਕਿ ਉਹਦੇ ਉੱਪਰ ਤੁਰ ਰਹੀ ਹਾਂ, ਉਹ ਕੋਈ ਫਰਕ ਨਹੀਂ ਪੈਂਦਾ। ਸਾਨੂੰ ਇਹ ਤਰੀਕਾ ਹੈ ਗੁਰੂ ਸਾਹਿਬ ਨੇ ਦਿੱਤਾ ਇਕੱਠੇ ਹੋਣ ਦਾ। ਬਹੁਤ ਵਧੀਆ ਭੈਣ ਜੀ ਉਪਰਾਲਾ ਹੈ। ਤੇ ਅਸੀਂ ਜਿਹੜੇ ਵੀ ਤੁਸੀਂ ਐਫਰਟਸ ਆਸਟ੍ਰੇਲੀਆ ਦੇ ਵਿੱਚ ਕਰ ਰਹੇ ਹੋ ਤੇ ਵਰਲਡ ਵਾਈਡ ਵੀ ਕਰ ਰਹੇ ਹੋ ਸਿੱਖੀ ਦੇ ਪ੍ਰਚਾਰ ਲਈ, ਸਿੱਖ ਪੰਥ ਦੇ ਲਈ ਤੇ ਹਿਊਮੈਨਿਟੇਰੀਅਨ ਜਿਹੜੇ ਤੁਸੀਂ ਪ੍ਰੋਜੈਕਟਸ ਕਰ ਰਹੇ ਹੋ, ਸਾਡੇ ਸਾਰੇ ਹੀ ਪ੍ਰੋਜੈਕਟਸ ਲਈ ਬੈਸਟ ਵਿਸ਼ੇਸ ਹੈ। ਤੇ ਅਸੀਂ ਇਹ ਵਿਸ਼ਵਾਸ ਕਰਦੇ ਹਾਂ ਕਿ ਸਾਰੇ ਹੀ ਆਰਗੇਨਾਈਜੇਸ਼ਨਸ ਵੱਲੋਂ ਤੁਹਾਨੂੰ ਭਰਪੂਰ ਸਹਿਯੋਗ ਮਿਲੇਗਾ। ਇਸ ਤੋਂ ਇਲਾਵਾ ਭੈਣ ਜੀ ਤੁਸੀਂ ਸਾਨੂੰ ਯੂਨਾਈਟਿਡ ਸਿੱਖਸ ਬਾਰੇ ਦੱਸੋ ਕਿ ਇਹਨਾਂ ਪ੍ਰੋਜੈਕਟਸ ਤੋਂ ਇਲਾਵਾ ਆਊਟਸਾਈਡ ਆਸਟ੍ਰੇਲੀਆ ਜਾਂ ਆਸਟ੍ਰੇਲੀਆ ਦੇ ਵਿੱਚ ਹੀ ਤੁਸੀਂ ਹੋਰ ਕਿਹੜੇ ਪ੍ਰੋਜੈਕਟਸ ਚਲਾ ਰਹੇ ਹੋ? यूनाइटेड सिक्स मेरे पल्ले कवां मेरे हथ विच प्लान अनुसार नहीं आई। मैं यूके विच सीनियर क्राउन प्रोसिक्यूटर हाँ। ਜਦੋਂ मैं अपने करियर ब्रेक लिया भी मैं थोड़ी जी दुनिया की सैर सपाटा करा तो दुनिया के म्यूजियम वेखा, बीचेस जावां, क्योंकि मैं आज़ाद बंदा हाँ। सो मेरी वो एक हक सी मैं समझिया। पर अजे थोड़ा टाइम ही होया सी जो किसी ने सुनिया भी ये वकील है, वेली है, इसनों आप वरतीए। तो उस वेले मैं सिख सा पर पंथिक लैवल पर कोई काम नहीं सी करदी। पाठ पूजा करीदा सी ते अपने आप को सिख समझीदा सी। तो यूनाइटेड सिक्स की जथेबंदी न्यूयॉर्क तो शुरू हुई सी, वो किसी ने जानते सी यूके विच। ते जो भैन जी जिन्होंने जानती सी वो मैनू मिल रही सी ते स्कॉटलैंड छुट्टी ते जा रही सा। वो भैन बार बार मैनू कवे आ यूनाइटेड सिक्स है इन्हां नाल जुड़ो। मैं कि ठीक है ठीक है ठीक है। मैं तो छुट्टी लैके काम शुरू करना सी अपना छुट्टी का। मैं कि ठीक है करांगी। एक दिन आया वो जो यूनाइटेड सिक्स के लोग सी बार बार फोन करन ते क्योंकि टाइम डिफरेंस सी मैं कभी फोन नहीं चुकया। एक दिन वो फोन चुकया तो उस तो बाद अज हुण 14 साल हो गए ने, 14-15 साल हो गए ने ਜਦੋਂ ਦੇ मैं लगी हुई हाँ। असी उस वेले तो सिर्फ न्यूयॉर्क में चैप्टर से उन्होंने मैंने कहा तुसी सिर्फ अपनी वकालत का टाइम देना है, सैटअप कर दो साडी यूके दी चैप्टर। मैं कहा ठीक है। वो मेरे घर में बुलाया, पूरी फर्स्ट AGM की, फिर कहने लगे हुण तुसी चलाउणा भी है
मैं क्या ये तो नहीं गल, मैं तो छुट्टी की हुई अपने आप की। कहने मतलब बंदे का प्लान एक हुंदा है ते वाहिगुरू का प्लान वखरा हुंदा है, सो वो हत्थ विच नहीं हुंदा। सो करते करते अज साडे 10 देशों विच असीं रजिस्टर्ड हाँ, आस्ट्रेलिया विच सने ते होर पाकिस्तान, केन्या, मलेशिया, इंडिया ते ऑफ कोर्स बेल्जियम, फ्रांस, अमेरिका ते कैनेडा। ਤੇ ਸਾਡੇ 3 ਤਰ੍ਹਾਂ ਦੇ ਕੰਮ ਨੇ। ਇੱਕ ਅਸੀਂ ਵਕਾਲਤ ਕਰਦੇ ਹਾਂ, ਜਿਸ ਤਰ੍ਹਾਂ ਮੈਂ ਕਰਦੀ ਹਾਂ, ਹਰ ਇੱਕ ਚੈਪਟਰ ਵਿੱਚ ਕੋਈ ਵਕਾਲਤ ਕਰ ਰਿਹਾ ਹੁੰਦਾ ਹੈ। ਮੈਂ ਨਿਸ਼ਕਾਮ ਕਰਦੀ ਹਾਂ, ਕਈ ਵਾਰ ਕਿਸੇ ਦੇਸ਼ਾਂ ਵਿੱਚ ਸਾਨੂੰ ਉਹਨਾਂ ਨੂੰ ਹਾਇਰ ਕਰਨਾ ਪੈਂਦਾ ਹੈ, ਫੁੱਲ ਟਾਈਮ ਸਟਾਫ ਅਟਰਨੀ। ਉਹ ਅਸੀਂ ਜਿੱਥੇ ਵੀ ਕੋਈ ਪਾਬੰਦੀ ਹੋਵੇ ਧਰਮ ਦੀ ਜਾਂ ਜਿਸ ਤਰ੍ਹਾਂ ਦੀ ਵੀ। ਨੰਬਰ 2 ਦੇ ਥਾਂ ਤੇ ਅਸੀਂ ਹਿਊਮੈਨਿਟੇਰੀਅਨ ਰਿਲੀਫ ਕੰਮ ਕਰਦੇ ਹਾਂ। ਉਸ ਤੋਂ ਪਹਿਲਾਂ ਵੀ ਕਰਦੇ ਸਾਂ, ਪਰ 2004 ਤੋਂ ਜਦੋਂ ਸੁਨਾਮੀ ਹੋਈ ਸੀ ਉਸ ਤੋਂ ਲੱਗ ਕੇ ਹੁਣ ਤੱਕ ਅਸੀਂ ਤਕਰੀਬਨ 25 ਮਿਸ਼ਨਸ ਤੇ ਆਪਣੇ ਡਿਜ਼ਾਸਟਰ ਰਿਲੀਫ ਮਿਸ਼ਨ ਲੈ ਕੇ ਗਏ ਹਾਂ। ਅਸੀਂ ਪਿਛਲੇ ਹਫਤੇ ਹੀ ਬੰਗਲਾਦੇਸ਼ ਤੋਂ ਵਾਪਸ ਆਏ ਹਾਂ। ਸਾਡਾ ਇੱਕ ਵੀਰ ਜਤਨ ਸਿੰਘ ਕਰਕੇ ਗਏ ਸਨ, ਉੱਥੇ ਇੱਕ ਸਾਈਕਲੋਨ ਹੋਇਆ ਸੀ ਤੇ ਵੇਖੋ ਜਦੋਂ ਸੇਵਾ ਕਰਨ ਜਾਈਦਾ ਨਾ, ਉਹ ਸੋਚੀਦਾ ਵੀ ਅਸੀਂ ਕਿਸੇ ਨੂੰ ਕੁਝ ਦੇ ਕੇ ਆਉਣਾ ਹੁੰਦਾ, ਪਰ ਬਹੁਤ ਕੁਝ ਪਾ ਕੇ ਆਉਨੇ ਆ। ਹੁਣ ਇਹ ਵੀਰ ਦੱਸ ਰਿਹਾ ਸੀ ਉੱਥੇ 5 ਇਤਿਹਾਸਕ ਗੁਰਦੁਆਰੇ ਨੇ ਬੰਗਲਾਦੇਸ਼ ਵਿੱਚ। ਕਦੀ ਸੁਣਿਆ ਕੋਈ ਯਾਤਰਾ ਤੇ ਗਿਆ ਬੰਗਲਾਦੇਸ਼? 4 ਗੁਰੂ ਨਾਨਕ ਸਾਹਿਬ ਜੀ ਦੇ ਨੇ, ਇੱਕ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ। ਤੇ ਉਹ ਕਹਿੰਦੇ ਬਹੁਤ ਪਿਆਰ ਲੱਗਾ, ਮਤਲਬ ਕਿ ਜੋ ਵੀ ਡਿਜ਼ਾਸਟਰ ਜ਼ੋਨ ਦੀ ਮੁਸ਼ਕਲਾਂ ਹੁੰਦੀਆਂ ਉਸ ਵੇਲੇ ਢਿੱਲੀ ਪੈ ਜਾਂਦੀ ਹੈ। ਮਤਲਬ ਕਿ ਤੁਸੀਂ ਜਦੋਂ ਇਸ ਮਾਹੌਲ ਵਿੱਚ ਜਾਂਦੇ, ਜਿੱਦਾਂ ਨੇਪਾਲ ਵਿੱਚ ਮੱਠ ਗੁਰਦੁਆਰਾ ਹੈ ਗੁਰੂ ਨਾਨਕ ਸਾਹਿਬ ਜੀ ਦਾ, ਹੈ ਨਾ। ਸੋ ਜਿੱਥੇ ਜਿੱਥੇ ਜਾਂਦੇ, ਸੋ ਉਹ ਡਿਜ਼ਾਸਟਰ ਰਿਲੀਫ ਕਰੀਦਾ। ਉਹਦੇ ਹੇਠਾਂ ਇਸ ਵੇਲੇ ਯੂਨਾਈਟਿਡ ਸਿੱਖਸ ਇੰਡੀਆ ਨੇ 170 ਵਿਧਵਾਵਾਂ ਨੂੰ ਅਸੀਂ ਹਰ ਮਹੀਨੇ ਪੈਨਸ਼ਨ ਦਿੰਦੇ ਹਾਂ, ਜਿਨ੍ਹਾਂ ਦੇ ਪਤੀਆਂ ਨੇ ਆਤਮਘਾਤ ਕੀਤਾ ਸੀ, ਉਹ ਕਰਜ਼ੇ ਕਰਕੇ ਨਾ, ਜਿਹਨੂੰ ਫਾਰਮਰ ਸੁਈਸਾਈਡ ਵਿਡੋਜ਼ ਕਹਿੰਦਾ ਆ। ਸੋ ਉਹਨਾਂ ਲਈ ਅਸੀਂ ਸੋਚਦੇ ਹਾਂ ਵੀ ਗੁਰੂ ਨਾਨਕ ਸਾਹਿਬ ਜੀ ਦਾ 550 ਸਾਲਾ ਆ ਰਿਹਾ ਹੈ 2019 ਵਿੱਚ, ਤੇ ਅਸੀਂ ਆਪਣੇ ਆਪ ਨਾਲ ਪੜ੍ਹਨ ਕੀਤਾ ਸੀ ਵੀ ਜੇ ਅੱਜ ਅਸੀਂ 170 ਵਿਧਵਾਵਾਂ ਨੂੰ ਪੈਨਸ਼ਨ ਦੇ ਰਹੇ ਹਾਂ ਤੇ ਹਜ਼ਾਰਾਂ ਸੱਚ ਵਿਧਵਾਵਾਂ ਨੇ ਪੰਜਾਬ ਵਿੱਚ, ਅਸੀਂ ਕਿਉਂ ਨਾ ਹਜ਼ਾਰਾਂ ਨੂੰ ਦਈਏ 2019 ਤੱਕ। ਸੋ ਕੰਨਿਆ ਕੁਮਾਰੀ ਤੋਂ ਲੱਗ ਕੇ ਮੈਂ ਵੀ ਗਈ ਸਾਂ ਕੰਨਿਆ ਕੁਮਾਰੀ ਇੱਥੇ ਆਉਣ ਤੋਂ ਪਹਿਲਾਂ 2 ਦਿਨ ਪਹਿਲਾਂ। ਕੰਨਿਆ ਕੁਮਾਰੀ ਤੋਂ ਲੱਗ ਕੇ ਇੱਕ UK ਦਾ ਗੋਰਾ ਹੈ ਡੇਵਿਡ ਐਟਾਓ, ਉਹਨੇ ਤੁਰ ਪਿਆ ਹੈ 15 ਤਰੀਕ ਤੁਰੇ ਸਹੀ। ਕੰਨਿਆ ਕੁਮਾਰੀ ਤੋਂ ਲੱਗ ਕੇ ਦਰਬਾਰ ਸਾਹਿਬ ਤੱਕ ਉਹਨੇ 10 ਮਹੀਨੇ ਲਾਉਣੇ ਨੇ। 13 ਰਿਆਸਤਾਂ ਵਿੱਚ ਤੁਰਨਾ ਹੈ, 6000 ਕਿਲੋਮੀਟਰ ਹਾਂ ਤੁਰਨਾ। ਇਟਸ ਕਾਲਡ ਦ ਵਾਕ ਆਫ ਜੋਏ। ਤੇ ਉਹਦੇ 3 ਕਾਰਨ ਨੇ। ਇੱਕ ਉਹਨੇ 1 ਮਿਲੀਅਨ ਸਮਾਈਲਸ ਇਕੱਠੇ ਕਰਨੇ ਨੇ। ਨੰਬਰ 2 ਵੱਖੋ ਵੱਖਰੇ NGOs ਜਿਹੜੇ ਫਾਰਮਰਸ ਦੇ NGOs ਨੇ ਉਹਨਾਂ ਨਾਲ ਸੰਪਰਕ ਕਰਕੇ ਸਾਰਿਆਂ ਨੂੰ ਇੱਕ ਦੂਜੇ ਨਾਲ ਮਿਲਾਉਣਾ ਹੈ। ਜਿਸ ਤਰ੍ਹਾਂ ਅਸੀਂ ਇੱਕ ਤਮਿਲਨਾਡੂ ਵਿੱਚ ਇੱਕ NGO ਨਾਲ ਮਿਲੇ ਸੀ, ਉਸ NGO ਦਾ ਨਾਂ ਸੀ ਸੇਵ ਆਵਰ ਰਾਈਸ, ਆਪਣੇ ਚੌਲਾਂ ਨੂੰ ਬਚਾਓ। ਮੈਂ ਕਿਹਾ ਇਹਦੀ ਗੱਲ ਕੀ, ਦੱਸੋ ਕੀ ਹੈ? ਕਿਉਂਕਿ ਚੌਲ ਉਸ ਇਲਾਕੇ ਦਾ ਅਨਾਜ ਹੈ ਨਾ। ਪੰਜਾਬ ਵਿੱਚ ਤਾਂ ਵਧੀ ਬਣਾਇਆ ਅਨਾਜ, ਪੰਜਾਬ ਕੋਈ ਚੌਲਾਂ ਦਾ ਥਾਂ ਨਹੀਂ ਹੈ। ਸੋ ਉਹਨਾਂ ਨੇ ਉਹ ਦੱਸਦਾ ਸੀ ਸਾਡੇ NGO ਨੇ 137 ਲੋਕਲ ਵੈਰਾਈਟੀ ਆਫ ਰਾਈਸ ਪ੍ਰੀਜ਼ਰਵ ਕੀਤੇ ਨੇ, ਮਤਲਬ ਕੰਜ਼ਰਵ ਕੀਤੇ ਨੇ ਤੇ ਪੂਰੇ ਸਾਊਥ ਵਿੱਚ 1000 ਵੈਰਾਈਟੀ ਸੇਵ ਕੀਤੇ ਨੇ। ਮੈਂ ਕਿਹਾ ਤੁਸੀਂ ਸਾਨੂੰ ਵੀ ਆਣ ਕੇ ਸਿਖਾ ਜੋ ਪੰਜਾਬ ਵਿੱਚ। ਸੋ ਫਿਰ ਮੈਂ DC ਆਫ ਅੰਮ੍ਰਿਤਸਰ ਨਾਲ ਸੰਪਰਕ ਕੀਤਾ। ਮੈਂ ਕਿਹਾ ਵੀਰ ਜੀ ਆਪਾਂ ਇੱਕ ਕਾਨਫਰੰਸ ਕਰੀਏ, ਇਹਨਾਂ ਨੂੰ ਬੁਲਾਈਏ ਸੇਵ ਆਵਰ ਰਾਈਸ ਵਾਲਿਆਂ ਨੂੰ, ਸਾਨੂੰ ਕੁਝ ਦੱਸ ਕੇ ਜਾਣ। ਅਸੀਂ ਜਿਹੜਾ ਹਾਈਬ੍ਰਿਡ ਵੈਰਾਈਟੀ ਉਗਾ ਰਹੇ ਹਾਂ ਉਹ ਪੱਤੇ ਵੱਡੇ ਹੁੰਦੇ ਆ, ਫਿਰ ਇੰਨਾ ਕੈਮੀਕਲਸ ਪਾਉਣਾ ਪੈਂਦਾ, ਹਰਬੀਸਾਈਡ, ਪੈਸਟੀਸਾਈਡ, ਤੇ ਅਸੀਂ ਤਾਂ ਆਪਣੇ ਆਪ ਨੂੰ ਮਾਰ ਰਹੇ ਹਾਂ। ਸਾਡੇ ਪਾਣੀ ਵਿੱਚ ਕਿੰਨਾ ਕੈਮੀਕਲਸ ਹੈ। ਸੋ ਇਸ ਤਰ੍ਹਾਂ ਡੇਵਿਡ ਤੁਰ ਕੇ ਇਹ ਮੈਸੇਜ ਲੈ ਕੇ ਜਾ ਰਿਹਾ ਹੈ। ਤੇ ਉਹਦਾ ਤੀਸਰਾ ਮੰਤਵ ਹੈ ਵੀ ਜਿਹੜਾ ਵੀ ਪੈਸੇ ਇਕੱਠੇ ਹੋ ਰਹੇ ਨੇ, ਡੋਨੇਟ ਕਰ ਰਹੇ ਨੇ, ਸੋਸ਼ਲ ਮੀਡੀਆ ਨਾਲ ਜੋ ਪਬਲਿਸਿਟੀ ਹੋ ਰਹੀ ਹੈ ਉਹ ਸਾਰੀ ਜਾਏਗੀ ਵਿਧਵਾਵਾਂ ਨੂੰ। ਸੋ ਜਿਹੜੇ ਵੀ ਰਿਆਸਤ ਵਿੱਚ ਡੋਨੇਸ਼ਨ ਮਿਲੇਗੀ ਉਸ ਰਿਆਸਤ ਦੀ ਵਿਧਵਾ ਨੂੰ ਉਹ ਪੈਨਸ਼ਨ ਜਾਏਗੀ। ਤੇ ਜੇ ਕਿਸੇ ਨੇ ਕੰਟਰੀਬਿਊਟ ਕਰਨਾ ਹੋਵੇ, ਉਸ ਸਾਡਾ ਕਰਾਊਡ ਫੰਡਿੰਗ ਪਲੇਟਫਾਰਮ ਹੈ, ਉਸ ਦਾ ਨਾਮ ਹੈ ਮਿਲਾਪ milap.org/fundraisers/walk of joy India। ਮੈਂ ਤੁਹਾਨੂੰ ਦੇ ਦਾਂਗੀ ਲਿਖਤੀ ਰੂਪ ਵਿੱਚ, ਤੁਸੀਂ ਤੇ ਤੁਸੀਂ ਕਿੰਨਾ ਅਮਾਉਂਟ ਵੀ ਡੋਨੇਟ ਕਰ ਸਕਦੇ ਹੋ ਉਹ ਵਿਧਵਾਵਾਂ ਦੇ ਪੈਨਸ਼ਨ। ਬਹੁਤ ਵਧੀਆ ਇੱਕ ਪ੍ਰੋਜੈਕਟ ਹੈ ਤੇ ਬੜਾ ਵਧੀਆ, ਮਤਲਬ ਸੁਣ ਕੇ ਵੀ ਲੱਗਦਾ ਕਿ ਕਿਹੜੇ ਪ੍ਰੋਜੈਕਟਸ ਜਿਹੜੇ ਯੂਨਾਈਟਿਡ ਸਿੱਖਸ ਕਰ ਰਹੀ ਹੈ। ਐਂਡ ਤੀਸਰਾ ਮੈਂ ਦੱਸਾਂ, ਤੀਸਰੇ ਤਰ੍ਹਾਂ ਦੇ ਪ੍ਰੋਜੈਕਟ ਅਸੀਂ ਕਰਦੇ ਹਾਂ ਐਮਪਾਵਰਮੈਂਟ ਇਨ ਐਜੂਕੇਸ਼ਨ। ਅਸੀਂ ਕੈਂਪ ਲਗਾਉਂਦੇ ਹਾਂ ਸਿੱਖ ਲੀਗਰ ਬੱਚਿਆਂ ਨੂੰ। ਹੁਣੇ ਵੀ ਲਗਾ ਕੇ ਆਏ ਹੋ ਮੇਰੇ ਖਿਆਲ ਚ। ਹਾਂਜੀ ਹਾਂ, ਮਾਈ ਭਾਗੋ ਦੇ ਨਾਂ ਤੇ। ਹਾਂਜੀ।
ਤੇ ਫਿਰ ਅਸੀਂ ਕਰਦੇ ਹਾਂ ਸਕਾਲਰਸ਼ਿਪ ਦਿੰਦੇ ਹਾਂ ਸਿੱਖਲੀਗਰ ਬੱਚਿਆਂ ਨੂੰ ਪੜ੍ਹਾ ਰਹੇ ਹਾਂ ਤੇ ਇਸ ਤਰ੍ਹਾਂ ਦੇ ਕੰਮ ਵੀ ਹੋ ਰਹੇ ਨੇ ਸੋ ਰੁੱਝੇ ਰਹਿੰਦੇ ਆ ਬਹੁਤ ਹੀ ਹਰ ਮੈਨੂੰ ਲੱਗਦਾ ਨਹੀਂ ਕੋਈ ਪ੍ਰੋਜੈਕਟ ਹੈ ਕਿਸੇ ਤਰ੍ਹਾਂ ਦਾ ਪ੍ਰੋਜੈਕਟ ਜਿਹੜਾ ਤੁਸੀਂ ਨਹੀਂ ਕਰ ਰਹੇ ਸੋ ਤੁਸੀਂ ਸਾਰੀਆਂ ਹੀ ਕੈਟੇਗਰੀਜ਼ ਆਲਮੋਸਟ ਕਵਰ ਕਰ ਦਿੱਤੀਆਂ ਤੇ ਆਸਟ੍ਰੇਲੀਆ ਦੇ ਵਿੱਚ ਵਾਪਸ ਆਉਂਦੇ ਆ ਤੇ ਆਸਟ੍ਰੇਲੀਆ 'ਚ ਇਸ ਵਕਤ ਤੁਹਾਡੇ ਕਿਹੜੇ ਪ੍ਰੋਜੈਕਟ ਤੁਸੀਂ ਸਟਾਰਟ ਕੀਤੇ ਨੇ ਤੇ ਅੱਗੇ ਕੀ ਕਰਨ ਦਾ ਸੋਚ ਰਹੇ ਹੋ? ਇੱਥੇ ਕੁਈਨਸਲੈਂਡ ਹੁਣੇ ਇੱਕ ਫਲੱਡ ਆਇਆ ਸੀ 2-3 ਮਹੀਨੇ ਹੋਏ ਨੇ 2-3 ਮਹੀਨੇ ਹੋਏ ਹੈ ਨਾ ਸੋ ਗੁਰਵਿੰਦਰ ਸਿੰਘ ਗਏ ਸਨ ਕਿਉਂਕਿ ਕੁਈਨਸਲੈਂਡ ਤੁਹਾਨੂੰ ਪਤਾ ਹੀ ਹੈ ਉੱਥੇ ਵਿਕਟੋਰੀਆ ਨਾਲੋਂ ਜ਼ਿਆਦਾ ਮੁਸ਼ਕਲਾਂ ਆ ਰਹੀਆਂ ਨੇ ਬੱਚਿਆਂ ਨੂੰ ਸਕੂਲਾਂ ਵਿੱਚ ਓਕੇ ਜੀ ਸਾਡੇ ਕੋਲ ਇੱਕ ਕੇਸ ਆਈ ਹੋਈ ਹੈ ਉਹ ਵੀ ਯੂਕੇ ਤੋਂ ਆਏ ਸਨ ਡਾਕਟਰ ਮਾਪਿਓ ਸੀ ਤੇ ਉਹਨਾਂ ਨੇ ਆਪਣੇ ਬੱਚੇ ਸਕੂਲ 'ਚ ਪਾਉਣੇ ਚਾਹੇ ਅਜੇ ਪਹੁੰਚੇ ਹੀ ਸੀ ਆਪਣੇ ਡੱਬੇ ਵੀ ਨਹੀਂ ਖੋਲ੍ਹੇ ਸੀ ਉਹਨਾਂ ਨੇ ਬਾਕਸਿਸ ਤੇ ਉਹ ਸਕੂਲ ਨੇ ਕਿਹਾ ਨਹੀਂ ਉਹ ਛੋਟਾ ਬੱਚਾ ਸੀ 3 ਸਾਲਾਂ ਦਾ ਵੀ ਪਟਕਾ ਨਹੀਂ ਸਜਾ ਸਕਦਾ ਤੇ ਉਹਨਾਂ ਦੀ ਬੇਟੀ ਸੀ ਕੜਾ ਪਾਇਆ ਸੀ ਇਹ ਨਹੀਂ ਪਾ ਸਕਦੀ ਸੋ ਅਸੀਂ ਉਹਨਾਂ ਨੇ ਕਿਹਾ ਸੀ ਅਸੀਂ ਮੈਲਬਰਨ ਦੀ ਕੇਸ ਮੁਕਾ ਲਈਏ ਫਿਰ ਅਸੀਂ ਤੁਹਾਡੇ ਵੱਲ ਆਉਂਦੇ ਹਾਂ ਤੇ ਆਸ ਹੈ ਵੀ ਉਹ ਟਿਕੇ ਰਹਿਣਗੇ ਨਹੀਂ ਤੇ ਸ਼ਾਇਦ ਉਹਨਾਂ ਨੇ ਵਾਪਸ ਯੂਕੇ ਚਲੇ ਜਾਣਾ ਹੈ ਕਿਉਂਕਿ ਉਹ ਕਹਿੰਦੇ ਸਾਨੂੰ ਇਹ ਵੈਲਕਮਿੰਗ ਨਹੀਂ ਲੱਗੀ ਵੀ ਅਸੀਂ ਪ੍ਰੋਫੈਸ਼ਨਲਸ ਹਾਂ ਅਸੀਂ ਇੱਥੇ ਆਏ ਹਾਂ ਸਾਡੇ ਬੱਚਿਆਂ ਨੂੰ ਇਸ ਤਰ੍ਹਾਂ ਟਰੀਟ ਕੀਤਾ ਵੀ ਜਿਸ ਤਰ੍ਹਾਂ ਇਹ ਵਾਧੂ ਲੋਕ ਹੁੰਦੇ ਨੇ ਹੈ ਨਾ ਸੋ ਯੂਨਾਈਟਿਡ ਸਿੱਖਸ ਆਸਟ੍ਰੇਲੀਆ ਨੇ ਪਰਥ ਵਿੱਚ ਵਾਵਾ ਕੰਮ ਕੀਤਾ ਹੈ ਜਿਸ ਤਰ੍ਹਾਂ ਤੁਸੀਂ ਇੱਥੇ ਕਿਰਪਾਨ ਦੀ ਤੁਹਾਨੂੰ ਲੀਫਲੇਟ ਜਿਹਾ ਬਣਾਇਆ ਹੈ ਨਾ ਹਾਂਜੀ ਹਾਂ ਉਸੇ ਤਰ੍ਹਾਂ ਪਰਥ ਵਿੱਚ ਹਰਜੀਤ ਸਿੰਘ ਸਾਡੇ ਡਾਇਰੈਕਟਰ ਨੇ ਉਹਨਾਂ ਨੇ ਕੰਮ ਕੀਤਾ ਹੈ ਤੇ ਜਦੋਂ ਵੀ ਕੋਈ ਮੁਸ਼ਕਲ ਆਉਂਦੀ ਹੈ ਪਿਛਲੇ ਸਾਲਾਂ ਦੇ ਵਿੱਚ ਇੱਕ ਮੈਗਜ਼ੀਨ ਸੀ ਕਿਸ ਨੇ ਨਿਹੰਗ ਸਿੰਘ ਦਾ ਫੋਟੋ ਵਰਤ ਲਿਆ ਸੀ ਕਿਸੇ ਪੌਨ ਮੈਗਜ਼ੀਨ ਤੇ ਸੋ ਸਾਡੇ ਜਿਹੜੇ ਵਕੀਲ ਨੇ ਸੁਖਵੰਤ ਸਿੰਘ ਪਰਥ ਦੇ ਉਹਨਾਂ ਨੇ ਚਿੱਠੀ ਪੱਤਰ ਕਰਕੇ ਉਹਨਾਂ ਤੋਂ ਉਹ ਬਦਲਾਇਆ ਸੀ ਸੋ ਜੋ ਵੀ ਲੋੜ ਪਵੇ ਉਹ ਕੰਮ ਕਰੀਦਾ ਹੈ ਕਿਉਂਕਿ ਬਦੀ ਕੁਝ ਨਹੀਂ ਕਰੀਦਾ ਸਾਡੇ ਕੋਲ ਰਿਸੋਰਸਿਸ ਬਹੁਤ ਲਿਮਿਟਡ ਹੁੰਦੇ ਨੇ ਸੋ ਨਾਮ ਮਾਤਰ ਨਹੀਂ ਕੋਈ ਕੰਮ ਕਰੀਦਾ ਜਿਹਨੂੰ ਲੋੜ ਪਵੇ ਫਿਰ ਉਸ ਦਾ ਕਰੀਦਾ ਹੈ ਹਾਂਜੀ ਬਿਲਕੁਲ ਬਹੁਤ ਵਧੀਆ ਤੋ ਮੈਲਬਰਨ ਦੇ ਵਿੱਚ ਮੈਂ ਦੱਸਿਆ ਕਿ ਗੁਰਵਿੰਦਰ ਸਿੰਘ ਪ੍ਰੋਜੈਕਟ ਚਲਾ ਰਹੇ ਨੇ ਪਰਥ ਦੇ ਵਿੱਚ ਹਰਜੀਤ ਸਿੰਘ ਚਲਾ ਰਹੇ ਨੇ ਤੋ ਸਭ ਤੋਂ ਜਿਹੜਾ ਬੈਸਟ ਤਰੀਕਾ ਹੈ ਕਿ ਕਿਸੇ ਨੇ ਯੂਨਾਈਟਿਡ ਸਿੱਖਸ ਨੂੰ ਕੰਟੈਕਟ ਕਰਨਾ ਹੈ ਤੋ ਉਹ ਤੁਸੀਂ ਕਿਸ ਤਰ੍ਹਾਂ ਦੱਸੋਗੇ ਕਿ ਡਾਇਰੈਕਟ ਇਹਨਾਂ ਨਾਲ ਕੰਟੈਕਟ ਕੀਤਾ ਜਾਵੇ ਨਾ ਵੈਬਸਾਈਟ ਦੇ ਥਰੂ ਵਾਟ ਇਜ਼ ਦਾ ਬੈਸਟ ਵੇ ਟੂ ਹਾਂਜੀ ਇੱਕ ਹੈ ਵੀ ਸਾਡੇ ਵੈਬਸਾਈਟ ਤੇ ਜਾਓ ਕਿਉਂਕਿ ਗੁਰਵਿੰਦਰ ਸਿੰਘ ਦਾ ਨੰਬਰ ਵੀ ਇੱਥੇ ਹੋਏਗਾ ਸੋ ਉੱਥੇ ਜਾ ਕੇ ਤੁਸੀਂ ਵੇਖੋ ਆਵਰ ਆਫਿਸਸ ਆਸਟ੍ਰੇਲੀਆ ਦੇ ਆਫਿਸ ਦਾ ਨੰਬਰ ਕੀ ਹੈ ਨਾ ਤੁਸੀਂ ਸੰਪਰਕ ਕਰ ਸਕਦੇ ਹੋ ਜਾਂ ਸਾਂਝਾ ਈਮੇਲ ਹੈ contact@unitedsikhs.org ਉਹਨਾਂ ਨਾਲ ਵੀ ਸੰਪਰਕ ਕਰ ਸਕਦੇ ਹੋ ਤੇ ਅਸੀਂ ਚਾਹੁੰਦੇ ਹਾਂ ਵੀ ਕਿਉਂਕਿ ਹੁਣ ਬਹੁਤ ਸਾਰੇ ਜਿਹੜੇ ਆਪਣੇ ਨੌਜਵਾਨ ਬੱਚੀਆਂ ਨੇ ਉਹ ਕਿਸੇ ਜਥੇਬੰਦੀ ਨਾਲ ਜੁੜੀਆਂ ਨੇ ਤੇ ਉੱਥੇ ਜੁੜੇ ਰਹਿਣ ਪਰ ਅਸੀਂ ਸਾਂਝਾ ਕੰਮ ਕਰੀਏ ਜਿਸ ਤਰ੍ਹਾਂ ਇੱਕ ਰੁਪਿੰਦਰ ਕੌਰ ਹੈ ਜੋ ਇੰਟਰਫੇਥ ਕਾਉਂਸਲ ਦੀ ਵੋਲੰਟੀਅਰ ਹੈ ਉਹਨੇ ਹੁਣ ਕੌਨਕਲੇਵ ਵਾਸਤੇ ਰੈਪਰਟੋਰ ਦਾ ਕੰਮ ਕਰਨਾ ਹੈ ਸੋ ਮੈਨੂੰ ਟ੍ਰੇਨਿੰਗ ਦੇਣੀ ਹੈ ਕਿਉਂਕਿ ਉਹ ਲੀਗਲ ਟ੍ਰਾਂਸਕ੍ਰਿਪਟਸ ਦਾ ਕੰਮ ਕਰ ਰਹੀ ਹੈ ਤੇ ਉਹ ਚਾਹੁੰਦੀ ਸੀ ਥੋੜੀ ਜਿਹੀ ਐਡਵੋਕੇਸੀ ਦੀ ਟ੍ਰੇਨਿੰਗ ਮਿਲੇ ਮੈਂ ਕਿਹਾ ਹਾਂ ਜ਼ਰੂਰ ਸੋ ਇਹ ਗਿਵ ਐਂਡ ਟੇਕ ਦੇ ਤੌਰ ਤੇ ਨਾ ਇਹ ਹੋਵੇ ਵੀ ਜਦੋਂ ਵੀ ਕੋਈ ਪ੍ਰੋਜੈਕਟ ਖੜਾ ਕਰੀਏ 13 ਜਿਹੜੀਆਂ ਜਥੇਬੰਦੀਆਂ ਨੇ ਵਿਕਟੋਰੀਆ ਦੀਆਂ ਉਹ ਇਕੱਠੀਆਂ ਕਰਨ ਉਸ ਨੂੰ ਭਾਵੇਂ ਇੱਕ ਨੁਮਾਇੰਦਾ ਖਲਾਉਣ ਬਿਲਕੁਲ ਹੈ ਨਾ ਸੋ ਦੈਟਸ ਦ ਪਲਾਨ ਸੋ ਬਹੁਤ ਵਧੀਆ ਪਲਾਨ ਹੈ ਕਿਉਂਕਿ ਅੱਜ ਸਾਨੂੰ ਲੋੜ ਹੈ ਕਿ ਇਕੱਠੇ ਚੱਲਣ ਦੀ ਸਾਡੇ ਕੋਲ ਸਕਿੱਲਸ ਹੈ ਰਿਸੋਰਸਿਸ ਹੈ ਬਟ ਅਸੀਂ ਜਿੱਥੇ ਮਾਰ ਖਾਂਦੇ ਆ ਕਿ ਯੂਨਾਈਟਿਡ ਨਹੀਂ ਹੋ ਪਾਉਂਦੇ ਸੋ ਆਈ ਥਿੰਕ ਯੂਨਾਈਟਿਡ ਸਿੱਖਸ ਦਾ ਇਹ ਵਾਲਾ ਜਿਹੜਾ ਉਪਰਾਲਾ ਹੈ ਇਹ ਜਿਹੜੀ ਅਪਰੋਚ ਹੈ ਦੈਟਸ ਰੀਅਲੀ ਆਈ ਥਿੰਕ ਗ੍ਰੇਟ ਅਪਰੋਚ ਤੇ ਜਾਣ ਤੋਂ ਪਹਿਲਾਂ ਭੈਣ ਜੀ ਸਾਨੂੰ ਕੋਈ ਦੱਸੋ ਤੁਸੀਂ ਕਿ ਤੁਸੀਂ ਆਸਟ੍ਰੇਲੀਆ ਦੀ ਸੰਗਤ ਵਾਸਤੇ ਕੋਈ ਤੁਸੀਂ ਆਪਣਾ ਮੈਸੇਜ ਤੁਸੀਂ ਇੱਥੇ ਆ ਕੇ ਕਿਵੇਂ ਐਕਸਪੀਰੀਅੰਸ ਕੀਤਾ ਬਾਕੀ ਕੰਟਰੀਜ਼ ਨਾਲੋਂ ਕਿਵੇਂ ਡਿਫਰੈਂਟ ਤੁਸੀਂ ਫੀਲ ਕਰਦੇ ਹੋ ਅੱਛਾ ਵਾਟ ਇਜ਼ ਦ ਨੀਡ ਮੈਂ ਸੱਚ ਦੱਸਾਂ ਬਿਲਕੁਲ ਜੀ ਕਿਉਂਕਿ ਸੱਚ ਬੋਲੀਦਾ ਮੈਂ ਆਪਣੇ ਮਨ ਨੂੰ ਮੈਂ ਪਹਿਲੀ ਵਾਰੀ ਇੱਥੇ 2009 ਵਿੱਚ ਆਈ ਸਾਂ ਜਦੋਂ ਪਾਰਲੀਮੈਂਟ ਆਫ ਵਰਲਡ ਰਿਲੀਜਨ ਸੀ ਪਰ ਉਸ ਤੋਂ ਪਹਿਲਾਂ ਮੈਂ ਆਪਣੇ ਮਨ ਨੂੰ ਬਣਾ ਲਿਆ ਸੀ ਵੀ ਜੇ ਦੁਨੀਆ ਵਿੱਚ ਕੋਈ ਦੇਸ਼ ਹੈ ਜਿੱਥੇ ਮੈਂ ਮਰਨ ਤੋਂ ਪਹਿਲਾਂ ਨਹੀਂ ਜਾਵਾਂਗੀ ਉਹ ਆਸਟ੍ਰੇਲੀਆ ਹੋਏਗਾ ਪਤਾ ਨਹੀਂ ਕਿਉਂ ਮੇਰੇ ਮਨ ਵਿੱਚ ਸੀ ਵੀ ਦੂਰ ਹੈ ਉੱਥੇ ਮੇਰਾ ਕੋਈ ਖਾਸ ਲੋੜ ਨਹੀਂ ਹੈ ਤੇ ਵੀ ਮਤਲਬ ਵੀ ਜਿੱਥੇ ਆ ਮੈਂ ਠੀਕ ਹਾਂ ਪਤਾ ਨਹੀਂ ਮੇਰੇ ਮਨ ਵਿੱਚ ਗੱਲ ਹੁੰਦੀ ਨਾ ਤੇ ਰੱਬ ਉਸ ਗੱਲ ਨੂੰ ਤੋੜਨ ਲਈ ਉਹ ਜਿਹੜਾ ਪਾਰਲੀਮੈਂਟ ਆਫ ਵਰਲਡ ਰਿਲੀਜਨਸ ਇਸ ਕੰਟਰੀ ਵਿੱਚ ਸੀ ਉਦੋਂ ਮੈਂ ਆਈ ਤੇ ਹੁਣ ਫਿਰ ਆਈ ਹਾਂ ਸੋ ਲੱਗਦਾ ਹੈ ਵੀ ਇਹ ਬਾਰ-ਬਾਰ 8 ਸਾਲ ਦਾ ਡਿਫਰੈਂਸ ਹੈ ਨਾ ਹਾਂ 8 ਸਾਲ ਬਾਅਦ ਆਈ ਹਾਂ ਨੋ ਡਾਊਟ ਪਰ ਮੈਂ ਇਹ ਗੱਲ ਜ਼ਰੂਰ ਕਵਾਂਗੀ ਤੁਸੀਂ ਜਿਹੜੇ ਆਸਟ੍ਰੇਲੀਆ ਬੈਠੇ ਹੋ ਤੁਹਾਨੂੰ ਨਾ ਇੱਕ ਤੁਸੀਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝੋ ਕਿ ਤੁਸੀਂ ਹੋਰ ਦੇਸ਼ਾਂ ਦੇ ਵਿੱਚ ਜਿਹੜੇ ਸਿੱਖ ਬੈਠੇ ਨੇ ਉਹਨਾਂ ਦੀ ਗਲਤੀਆਂ ਨਹੀਂ ਕਰਨੀਆਂ ਦੀ ਲੋੜ ਪੈਣੀ ਤੁਸੀਂ ਉਹਨਾਂ ਨੂੰ ਵੇਖ ਕੇ ਵੀ ਉਹਨਾਂ ਨੇ ਪਹਿਲਾਂ ਆਪਣੇ
ਜੋ ਵੀ ਕੰਮ ਕੀਤੇ ਨੇ ਨਵੇਂ ਖਾਲਸਾ ਸਕੂਲ ਚਲਾਏ ਨੇ ਜਾਂ ਟੈਲੀਵਿਜ਼ਨ ਚੈਨਲਸ ਚਲਾਏ ਨੇ ਜਾਂ ਪੀਜ਼ਾ ਦੇ ਮਿਸਟਰ ਸਿੰਘ ਪੀਜ਼ਾ ਖੜੇ ਕੀਤੇ ਨੇ, ਤੁਸੀਂ ਉਹਨਾਂ ਦੀਆਂ ਗਲਤੀਆਂ ਜਾਂ ਉਹਨਾਂ ਦੇ ਸਕਸੈਸ ਦੇ ਪਿੱਛੇ ਇੱਥੇ ਕੰਮ ਸ਼ੁਰੂ ਕਰੋ। ਕਹਿੰਦੇ ਨੇ ਜਾਪਾਨ ਕਾਪੀ ਪੇਸਟ ਨਾਲ ਬਣਿਆ ਸੀ ਜੀ, ਜਾਪਾਨ ਨੇ ਵੇਖ ਕੇ ਆਪਣਾ ਦੇਸ਼ ਬਣਾਇਆ। ਸੋ ਆਸਟ੍ਰੇਲੀਅਨ ਦੇ ਸਿੱਖ ਵੀ UK ਵੱਲ ਵੇਖ ਕੇ, ਕੈਨੇਡਾ ਵੱਲ ਵੇਖ ਕੇ, USA ਵੱਲ ਵੇਖ ਕੇ ਇੱਕ ਮੈਂ ਕਹਾਂਗੀ ਤੁਸੀਂ ਉਹਨਾਂ ਦੀਆਂ ਗਲਤੀਆਂ ਨੂੰ ਸਿੱਖ ਕੇ ਤੁਸੀਂ ਇੱਕ ਬਹੁਤ ਸੋਹਣਾ ਮਾਡਲ ਬਣਾ ਸਕਦੇ ਹੋ। ਪਰ ਮੈਂ ਜ਼ਰੂਰ ਮੰਨਦੀ ਹਾਂ ਕਿ ਇੱਥੇ ਤੁਹਾਨੂੰ ਕਾਨੂੰਨੀ ਤੌਰ ਤੇ ਇਹ ਦੇਸ਼ ਪਤਾ ਨਹੀਂ ਕਿਸ ਕਾਰਨ ਭਾਵੇਂ ਦੁਨੀਆ ਦੇ ਅੱਖਾਂ ਵਿੱਚ ਇਹਨਾਂ ਨੇ ਆਪਣੇ ਆਪ ਨੂੰ ਪ੍ਰੋਜੈਕਟ ਕੀਤਾ, ਅਸੀਂ ਮਲਟੀ ਕਲਚਰਲ ਹਾਂ, ਅਸੀਂ ਅਪਵਰਡ ਐਂਡ ਮੋਬਾਈਲ ਹਾਂ, ਪਰ ਇੰਸਟੀਟਿਊਸ਼ਨਲ ਪ੍ਰੋਵੀਜ਼ਨਸ ਨਹੀਂ ਹੈ। ਜਿਸ ਤਰ੍ਹਾਂ ਮੈਂ ਗੱਲ ਕਰੀ ਸਾਂ ਇੱਥੇ ਸਕੂਲਾਂ ਵਿੱਚ ਰਿਲੀਜੀਅਸ ਐਜੂਕੇਸ਼ਨ ਤਾਂ ਮਾੜੀ ਗੱਲ ਸਮਝੀ ਜਾਂਦੀ ਹੈ। UK ਵਿੱਚ ਲੰਡਨ ਵਿੱਚ ਸਾਡੇ ਗੁਰੂ ਘਰ ਵਿੱਚ ਸਟੂਡੈਂਟਸ ਆਉਂਦੇ ਹੁੰਦੇ ਸਨ, ਕਿਉਂਕਿ ਮੈਂ ਸੈਪਸਬੁਸ਼ ਗੁਰਦੁਆਰੇ ਲਾਗੇ ਰਹਿੰਦੀ ਹਾਂ ਸੈਂਟਰਲ ਲੰਡਨ ਵਿੱਚ, ਤੇ ਕਈ ਜਿਹੜੇ ਸਕੂਲ ਆਉਂਦੇ ਸਨ ਉਹਨਾਂ ਵਿੱਚ ਕੋਈ ਸਿੱਖ ਬੱਚਾ ਨਹੀਂ ਸੀ ਹੁੰਦਾ, ਉਹ ਸਿੱਖੀ ਬਾਰੇ ਸਿੱਖਣ ਆਉਂਦੇ ਸਨ, ਕਿਉਂਕਿ ਉੱਥੇ ਜਿਹੜਾ ਰਿਲੀਜੀਅਸ ਐਜੂਕੇਸ਼ਨ ਦਾ ਕਰਿਕੂਲਮ ਆ ਉਹ ਸਾਰੇ ਸਿੱਖਦੇ ਨੇ ਇੱਕ ਦੂਜੇ ਧਰਮ ਬਾਰੇ, ਆਪਣੇ ਧਰਮ ਬਾਰੇ ਨਹੀਂ, ਉਹ ਤਾਂ ਤੁਸੀਂ ਆਪਣੇ ਘਰਾਂ 'ਚ ਸਿੱਖੋ, ਆਪਣੇ ਗੁਰਦੁਆਰਿਆਂ 'ਚ ਸਿੱਖੋ। ਸੋ ਇਹੋ ਜਿਹੇ ਇੰਸਟੀਟਿਊਸ਼ਨਲ ਚੇਂਜਸ ਤੁਸੀਂ ਹੁਣ ਪਾਇਨੀਅਰ ਹੋ ਕਹਿ ਲਓ, ਭਾਵੇਂ ਇਹ ਦੇਸ਼ 300 ਸਾਲ ਪੁਰਾਣਾ ਹੈ ਪਰ ਤੁਸੀਂ ਇਸ ਮਲਟੀਕਲਚਰਲਿਜ਼ਮ ਦੇ ਪਾਇਨੀਅਰਸ ਹੋ। ਤੁਸੀਂ ਤੁਹਾਡੀ ਉਮਰ ਵਿੱਚ ਤੁਹਾਡੇ ਬੱਚਿਆਂ ਤੋਂ ਪਹਿਲਾਂ ਤੁਸੀਂ ਇਹ ਚੇਂਜਸ ਲਿਆਉਣੇ ਨੇ, ਲੈਜਿਸਲੇਟਿਵ ਚੇਂਜਸ। ਤੁਸੀਂ ਆਪਣੇ ਆਪ ਨੂੰ ਮੇਨ ਸਟ੍ਰੀਮ, ਜਿੱਦਾਂ ਤੁਸੀਂ ਹੁਣ ਮੇਨ ਸਟ੍ਰੀਮ ਦਾਇਰੇ 'ਚ ਕੰਮ ਕਰਦੇ ਹੋ, ਗੌਰਮੈਂਟ ਵਿੱਚ ਕੰਮ ਕਰਦੇ ਹੋ, ਉੱਥੇ ਆਪਣੀ ਹੋਂਦ ਪ੍ਰਗਟ ਕਰਕੇ ਵੱਡੇ ਸੰਸਥਾਵਾਂ ਵਿੱਚ ਜੁੜੋ, ਨਾ ਕਿ ਸਿਰਫ ਸਿੱਖ ਸੰਸਥਾਵਾਂ ਵਿੱਚ। ਸਿੱਖ ਸੰਸਥਾਵਾਂ ਤਾਂ ਤੁਹਾਡਾ ਧੁਰਾ ਹੈ, ਪਰ ਅੱਗੇ ਉੱਠ ਕੇ ਨਾ ਗੋਇੰਗ ਟੂ ਦ ਮੇਨ ਸਟ੍ਰੀਮ ਕਮਿਊਨਿਟੀ ਤੇ ਉੱਥੇ ਆਪਣੀ ਆਵਾਜ਼ ਖੜੀ ਕਰੋ ਕਿ ਮਲਟੀਕਲਚਰਲਿਜ਼ਮ ਨੂੰ ਪ੍ਰਮੋਟ ਕਰਨ ਲਈ ਇੰਸਟੀਟਿਊਸ਼ਨਲ ਚੇਂਜਸ ਲਿਆਉਣੇ ਪੈਣੇ ਨੇ। ਸੋ ਦੈਟਸ ਵਾਟ ਆਈ ਵੁੱਡ ਸੇ that needs to be done. So thank you ਤੁਹਾਡਾ ਭੈਣ ਜੀ ਬਹੁਤ ਬਹੁਤ। ਸੋ ਤੁਸੀਂ ਅੱਜ ਸਾਡੇ ਨਾਲ ਸਿੰਘ ਸਟੇਸ਼ਨ ਦੇ ਪਲੇਟਫਾਰਮ ਤੇ ਨਾਲ ਹੀ ਜਿਹੜੀ ਇੰਟਰਵਿਊ ਸੀ ਫਤਿਹ TV ਪੰਜਾਬ ਵੱਲੋਂ ਵੀ ਕੰਡਕਟ ਕਰ ਰਹੇ ਸੀ, ਸੋ ਉੱਥੋਂ ਦੇ ਜਿਹੜੇ ਆਪਾਂ ਇੰਡੀਆ ਦੇ ਵਿੱਚ ਵੀ ਇਹ ਭੇਜਾਂਗੇ ਇਹਨੂੰ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੀਆਂ ਵੈਲ ਵਿਸ਼ੇਸ ਨੇ ਕੌਨਕਲੇਵ ਲਈ ਵੀ ਤੇ ਤੁਹਾਡੇ ਜਿਹੜੇ ਫਿਊਚਰ ਪ੍ਰੋਜੈਕਟਸ ਨੇ, ਸੋ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੈਂਕ ਯੂ।